हुण जे ना दम माशाल्लाह जे ना खोलने लगे माशाल्लाह। और सारे बहन भाई ने दावा था बिरयानी जे ना तैयार है गोश्त मटर वाली। मेरा लगना है ना परियां तकरीबन जेना अद्धा घंटा है कार के फिर वो जी थोड़ी बहुत ही थले जी गिलियां पईयां ना उन्हें कुट लवांगे जिन्ना कुटिया उन्नी मौज जी ना ज्यादा निकले। हां जी ते ऐ भी मौज जी ना होगी साथ और बाकी जेडी ने उन्हें करे कुटनी है रहमान रहीम अस्सलाम वालेकुम। और सब तो पहले तो जेड़ना तंदूरा नु जेड़ना बहर कर ले भी क्यों कुछ तंदूर जेड़ना सोख जेड़ना उन्हें टोया चु कर लेने बहर मौजूद कोई नी और अर्जी तौर जेड़ना टोया खटना क्या इत रस्ते खट ली किधरे खट ली अर्जी तौर जेड़ना देना भी लाजमी क्योंकि पहले तंदूर भी जेड़ना मैं दाने दे के आया और वादा भी कर रहा है हफ्ते एक तिकर जाना ड्रम वाले तंदूर जाना क्योंकि तिना घर ने जाना लोहे के ड्रम बनाए तो उन्हें ड्रम के बच्चे लाने और ए वाली तंदूरिया जाना ज्यादा जी शहर व्डिया भी हैं और चौड़िया भी ज्यादा ने और ड्रम जाना पूरी नहीं आईया इस करके जाना वो बिल्कुल जी सीधी तंदूरी जी ड्रम वास्ते जाना बनानी है ना और टोया भी बनाना और मुंज बनानी पहले मैं व्डे तंदूर का कड़ा बना लवर मुंगर इन्होंने कंप्लीट कर ली क्योंकि बेगम अब्दुल तंदूर मुंगर मार लिया बहर कर लेना इन्हों का कड़ा मार बना के मुंगर मार के और फिर चल के जाना मुंज वो साफ कर लेने और काफी सारा काम अज कराने वाला मिट्टी कुट के बेहन वाली पई और मिट्टी में कुट के बे ही कोई नहीं क्योंकि मुंज है कोई नहीं मुंज हो तो मिट्टी जी कुट के बेवेंगे तो गोवेंगे इस करके जाना पहले मुंज बनावे उस तो बाद जाना मिट्टी कुट के बे लवेंगे और जाना कड़ा बना लवा और इन मुंगर मार लवा उस तो बाद चल के जाना मंजा पे चक लिया लकड़ा जी पई ने सेने चो चाह के मुंज बनानी शुरू करने वाली तीन उस मुंज की कुटाई करनी कुटाई करके है तो कुटाई दो लैक कोई नहीं रही पी क्योंकि पानी जो छिड़कना सी सवेरे पानी छिड़किया कोई नहीं कट्ठी करके तो एवं फिर ला लो जेड़ना कर लगे जी वरिया बाद चलो दोबारा जेड़ उन्होंने पे के मुंह में कुट लवेंगा लेकिन शायद थले जेड़ थोड़ी बहुत गिलियां पई होंगी उन्होंने कुट लवेंगे सुखियां चलो एक साइड से कर लवेंगे हाँ नहीं जा पता और कड़े जेड़ सारे ने बना लेने और हूँ मार लिया मुंगर मुंगर मार के चल के जेड़ मुंह साफ करने हैं असल तो एक साइड ना मुंगर की जेड़ ज्यादा जरूरत होती क्योंकि धुप इतने लगी हुई होंगी ना सारे जन लेवल बिलकुल जन लैके आने पेंदे Thank you.
ਤੇ ਮੁੰਗਰ ਜਿਹੜੇ ਨਾ ਸਾਰੇ ਤੰਦੂਰਾਂ ਨੂੰ ਮਾਰ ਲਿਆ ਔਰ ਪੰਜ ਤੰਦੂਰ ਜਿਹੜੇ ਨਾ ਪਹਿਲੇ ਵਾਲੇ ਜਿਹੜੇ ਨਾ ਨਿਕਲ ਆਏ ਇੱਕ ਦੋ ਛੋਟੇ ਤੰਦੂਰ ਔਰ ਤਿੰਨ ਜਿਹੜੇ ਨਾ ਵੱਡੇ ਤੰਦੂਰ ਔਰ ਹੁਣ ਚੱਲ ਕੇ ਜਿਹੜੇ ਨਾ ਸਾਰਿਆਂ ਤੋਂ ਪਹਿਲੇ ਮੁੰਝ ਜਿਹੜੇ ਨਾ ਸਾਫ਼ ਸਫਾਈ ਜਗ੍ਹਾ ਦੀ ਕਰ ਲਈ ਔਰ ਬਾਣ ਪਰੇ ਲੈ ਕੇ ਜਾਂਦੇ ਔਰ ਉਹਨੂੰ ਜਿਹੜੇ ਨਾ ਸਾਫ਼ ਕਰ ਲਈ ਸਾਫ਼ ਕਰਨ ਤੋਂ ਬਾਅਦ ਫਿਰ ਦੂਏ ਕੰਮ ਜਿਹੜੇ ਨਾ ਕਰ ਲਵਾਂਗੇ ਸਾਫ਼ ਕਰ ਰਹੇ ਹਾਂ ਕਿਉਂਕਿ ਪਹਿਲੇ ਜਿਹੜੇ ਨਾ ਇਹ ਪਹਿਲੇ ਵਰੀਆਂ ਕੁੱਤੀਆਂ ਸੀ ਇਹਨਾਂ ਸਾਫ਼ ਕਰ ਲਈਆਂ ਉਸ ਤੋਂ ਬਾਅਦ ਜਿਹੜੇ ਨਾ ਪਹਿਲੀ ਮੁੰਝ ਆਈ ਪਈ ਉਹਨੂੰ ਸੋਟੇ ਨਾਲ ਕੁੱਟ ਕੇ ਬੋਰ ਕੇ ਅੱਛੀ ਤਰੀਕੇ ਫਿਰ ਜਿਹੜੇ ਨਾ ਸਾਫ਼ ਕਰਨਾ ਮੈਂ ਕਿ ਸਾਰੇ ਕੰਮ ਛੱਡ ਦਈ ਪਹਿਲੇ ਜਿਹੜੇ ਨਾ ਮੁੰਝ ਬਣਾ ਲਈ ਕਿਉਂਕਿ ਮੁੰਝ ਬਣੀ ਹੋਈ ਹੋਈ ਤਾਂ ਅੱਗੇ ਜਿਹੜੇ ਤੰਦੂਰਾਂ ਦਾ ਕੰਮ ਚੱਲੇਗਾ ਮੁੰਝ ਬਿਲਕੁਲ ਖਤਮ ਹੋ ਗਈ ਮੇਰਾ ਲੱਗਣਾ ਇਹਨਾਂ ਪਰੀਆਂ ਦੇ ਤਕਰੀਬਨ ਜਿਹੜਾ ਅੱਧਾ ਘੰਟਾ ਕਾਰ ਕੇ ਫਿਰ ਉਹ ਜਿਹੜੀ ਥੋੜ੍ਹੀ ਬਹੁਤੀ ਥੱਲੇ ਜਿਹੜੀ ਗਿੱਲੀਆਂ ਪਈਆਂ ਉਹਨਾਂ ਨੂੰ ਕੁੱਟ ਲਵਾਂਗੇ ਜਿੰਨਾ ਕੁੱਟਿਆ ਉਨੀ ਮੁੰਝ ਜਿਹੜੀ ਨਾ ਜ਼ਿਆਦਾ ਨਿਕਲੇਗੀ ਕਿਉਂਕਿ ਦੂਸਰੀ ਮੁੰਝ ਨਾਲ ਜਿਹੜੀ ਨਾ ਪੈਂਦੀ ਵੀ ਮਿੱਟੀ ਜ਼ਿਆਦਾ ਕਿਉਂਕਿ ਨਰਮ ਹੁੰਦੀ ਆ ਇੱਕ ਬਰੀਕ ਹੁੰਦੀ ਆ ਥੋੜੀ ਬਹੁਤੀ ਜਿਹੜੀ ਹੱਥਾਂ ਨਾਲ ਇਸੇ ਤਰ੍ਹਾਂ ਜਿਹੜੀ ਨਾ ਵਾਲ ਕੇ ਸਾਫ ਕਰਕੇ ਅਸੀਂ ਨਰਮ ਕਰ ਲਈਏ ਦੁਬਾਰਾ ਫਿਰ ਜਿਹੜੀ ਨਾ ਵਰੀਆਂ ਸਾਰੀਆਂ ਕੁੱਤਰ ਕੇ ਫਿਰ ਖੜੀ ਕਰ ਲਵਾਂਗੇ ਹੁਣ ਟਾਈਮ ਕੋਈ ਅਗਰ ਕੁੱਟਣ ਪਾਇਆ ਜੀ ਘੰਟਾ ਦਿੰਦੇ ਤਾਂ ਕੁੱਟਾਂ ਤੇ ਲੱਗ ਜਾਣਾ ਕਿਉਂਕਿ ਹਾਲੇ ਤਾਂ ਕੰਮ ਹੋਰ ਵੀ ਕਾਫੀ ਸਾਰੇ ਜਿਹੜੇ ਨਾ ਕਰਨ ਵਾਲੇ ਔਰ ਇਸ ਤਰ੍ਹਾਂ ਵਰੀਆਂ ਤਾਂ ਨਿਕਲਣੀਆਂ ਨੇ ਕਾਫੀ ਸਾਰੀਆਂ ਜ਼ਿਆਦਾ ਤੇਜ਼ ਨਹੀਂ ਕਰ ਰਿਹਾ ਕਿਉਂਕਿ ਉੱਡ ਕੇ ਅਗਾਂਹ ਚਲੀ ਜਾਵੇਗੀ ਸਾਰੇ ਇੰਨੀ ਇੰਨੀ ਪਹਿਲੇ ਜਿਹੜੀ ਵਰੀਆਂ ਸਾਫ਼ ਕਰ ਲਈਆਂ ਬਾਕੀ ਜਿਹੜੀ ਬਾਅਦ ਦੇ ਕਰਨੀਆਂ ਔਰ ਇਹਨੂੰ ਹੁਣ ਬੇਹ ਲਵਾਂਗੇ ਇੱਥੇ ਮਸ਼ੀਨ ਦੇ ਅੱਗੇ ਰੱਖ ਕੇ ਅੱਛੀ ਤਰੀਕੇ ਨੂੰ ਬੇਹ ਛੱਡਾਂਗੇ ਬੇਹ ਕੇ ਤੇ ਦਿਲ ਸਵੇਰੇ ਦੁਬਾਰਾ ਇਹਨੂੰ ਫਿਰ ਜਿਹੜਾ ਕੁਤਰ ਨਹੀਂ ਸਕਦਾ ਕੁਤਰ ਕੇ ਅੰਦਰ 'ਚ ਫਿਰ ਜਿਹੜੀ ਨਿਕਲ ਆਵੇਗੀ 8-10 ਤੰਦੂਰੀਆਂ ਦੀ ਮੌਜ ਹਾਂਜੀ ਤੇ ਸਾਰੀ ਮੁੰਝ ਸਾਫ਼ ਕਰ ਲਈ ਆ ਔਰ ਇੰਨੀ ਮੁੰਝ ਨਿਕਲੀ ਔਰ ਇੰਨੀਆਂ ਜ਼ਿਆਦਾ ਜਿਹੜੀ ਨਾ ਵਰੀਆਂ ਨਿਕਲੀਆਂ ਨੇ ਇਹਨਾਂ ਨੂੰ ਦੁਬਾਰਾ ਜਿਹੜੇ ਨਾ ਮਸ਼ੀਨ ਤੇ ਕੁਤਰ ਕੇ ਕਟਾਈ ਕਰਕੇ ਫਿਰ ਜਿਹੜੇ ਦੁਬਾਰਾ ਸਾਫ਼ ਕਰਾਂਗੇ ਔਰ ਇੰਨੀ ਕੁ ਜਿਹੜੀ ਨਿਕਲ ਆਈ ਹੈ ਤਕਰੀਬਨ ਜਿਹੜੇ ਇਹਨਾਂ ਦੇ 15-20 ਤੰਦੂਰ ਜਿਹੜੇ ਨਾ ਬਣ ਜਾਵਣਗੇ ਔਰ ਹੁਣ ਸਭ ਤੋਂ ਪਹਿਲੇ ਜਿਹੜੇ ਵਰੀਆਂ ਚਾਹ ਕੇ ਜਿਹੜੇ ਉੱਥੇ ਟੋਕੇ 'ਤੇ ਰੱਖ ਲੈਂਦੇ ਇਹਨਾਂ ਨੂੰ ਸਵੇਰੇ ਜਿਹੜੇ ਨਾ ਵੇਹ ਕੇ ਨਾ ਪਾਣੀ ਨੂੰ ਅੱਛੀ ਤਰ੍ਹਾਂ ਬਾਲਟੀ ਪਾਣੀ ਨਾਲ ਜਿਹੜੇ ਅੱਛੀ ਤਰੀਕੇ ਵੇਹ ਕੇ ਦੁਬਾਰਾ ਜਿਹੜੇ ਫਿਰ ਇਹਨੂੰ ਮਸ਼ੀਨ 'ਚ ਟਪਾ ਕੇ ਤੋਰ ਫਿਰ ਜਿਹੜੇ ਨਾ ਸਾਫ਼ ਕਰ ਲਵਾਂਗੇ ਔਰ ਇਹ ਮੁੰਝ ਜਿਹੜੇ ਬੋਰੇ 'ਚ ਪਾ ਲਵਾਂ ਬਾਕੀ ਮਿੱਟੀ 'ਚ ਜਿਹੜੀ ਨਾ ਬੇਗਮ ਨੇ ਕੁੱਟ ਕੇ ਜਿਹੜੀ ਨੇ ਥੋੜ੍ਹੀ ਬਹੁਤੀ ਜਿਹੜੀ ਨਾ ਵੇਹ ਲਈ ਆ 4-5 ਤੰਦੂਰੀਆਂ ਦੀ ਗਾਰਡਨ ਨੂੰ ਪਾਣੀ ਦੇਣ ਵਾਲੇ ਦੇ ਲੈਂਦੇ ਔਰ ਟੋਇਆ ਜਿਹੜੇ ਨੇ ਇੱਕ ਬਣਾਉਣ ਵਾਲਾ ਟੋਇਆ ਜਿਹੜੇ ਨਾ ਉਹ ਬਣਾ ਲੈਣਾ ਹਾਲੇ ਤੱਕ ਤਾਂ ਮੈਨੂੰ ਤਕਰੀਬਨ 1/2 ਘੰਟਾ ਜਿਹੜੇ ਨਾ ਇੱਥੇ ਵੀ ਟਾਈਮ ਲੱਗ ਜਾਣਾ ਕਿਉਂਕਿ ਇਹਨੂੰ ਸਮੇਟਦੇ ਆ ਸਾਫ਼ ਸਫਾਈ ਕਰਦੇ 1/2 ਘੰਟਾ ਤਕਰੀਬਨ ਲੱਗ ਜਾਣਾ ਝਾੜੂ ਨੂੰ ਪਹਿਲੇ ਇਹਨੂੰ ਇਕੱਠਾ ਕਰ ਲੈਣਾ ਬਾਕੀ ਜਿਹੜੇ ਨਾ ਇੱਥੇ ਟੋਕੇ ਦੇ ਅੱਗੇ ਜਿਹੜੇ ਨਾ ਇਕੱਠੀ ਜਿਹੜੀ ਨਾ ਸਾਰੀ ਕਰ ਲੈਂਦੇ ਆ ਔਰ ਚਲੋ ਸ਼ਾਮ ਤੋਂ ਪਹਿਲਾਂ ਜਿਹੜੇ ਨਾ ਇਹ ਕੰਮ ਜਿਹੜੇ ਨਾ ਕੰਪਲੀਟ ਹੋ ਗਿਆ ਕਿਉਂਕਿ ਮੇਨ ਜ਼ਰੂਰੀ ਆ ਮਿੱਟੀ ਕੁੱਟ ਕੇ ਵੇਹ ਵੀ ਲੈਂਦਾ ਤੇ ਲੇਕਿਨ ਜਿਹੜੇ ਨਾ ਗਵੀਣੀ ਆਈ ਕੋਈ ਨਹੀਂ ਕਿਉਂਕਿ ਮੁੰਝ ਤਾਂ ਆਈ ਕੋਈ ਨਹੀਂ ਇਸ ਵਜ੍ਹਾ ਤੋਂ ਹੁਣ ਇਹਨੂੰ ਪਹਿਲੀ ਸਾਫ਼ ਮੁੰਝ ਨੂੰ ਬੋਰੇ 'ਚ ਪਾ ਲਈ ਬਾਕੀ ਸਾਰੀ ਇੱਧਰ ਰੱਖ ਲੈਂਦੇ ਹਾਂ ਹਾਂਜੀ ਤੇ ਮੈਂ ਵੀ ਚਲਾ ਗਿਆ ਸੀ ਦੁਕਾਨ ਤੇ ਮੈਂ ਕਿਹਾ ਮੁੰਝ ਜਿਹੜੀ ਬਾਅਦ 'ਚ ਬੋਰੇ 'ਚ ਪਾ ਲੈਂਦੇ ਔਰ ਪਹਿਲੇ ਜਿਹੜੇ ਲੈ ਕੇ ਆਇਆ ਮੈਂ ਚਾਵਲ 1/2 ਕਿਲੋ ਲੈ ਆਇਆ ਔਰ ਮਟਰ ਵੀ ਜਿਹੜੇ ਨਾ ਲੈ ਕੇ ਮੈਂ ਆਇਆ ਹਾਲਾਂਕਿ ਜਿਸ ਟਾਈਮ ਜਿਹੜੇ ਨਾ ਮੈਂ ਆਇਆ ਸੀ ਦੁਪਹਿਰ ਟਾਈਮ ਤੰਦੂਰ ਦੇ ਕੇ ਮੈਂ ਗੋਸ਼ਤ ਵੀ ਅੱਜ ਜਿਹੜੇ ਨਾ ਲੈ ਕੇ ਆਇਆ ਸੀ ਮੈਂ ਕਿਹਾ ਜੇ ਰੋਟੀ ਸਾਲਨ ਬਣਾ ਲਈ ਸਾਂ ਲੇਕਿਨ ਜਿਹੜੇ ਨਾ ਬੇਗਮ ਨੇ ਤੇ ਨੁਮਾਨ ਨੇ ਕਿਹਾ ਕਿ ਚਾਵਲ ਅੱਜ ਜਿਹੜੇ ਨਾ ਬਣਾਉਣੇ ਨੇ ਫਿਰ ਮੈਂ ਕਿਹਾ ਬਿਰਿਆਨੀ ਜਿਹੜੀ ਨਾ ਸੀ ਅੱਜ ਬਣਾਉਣ ਲੱਗੇ ਔਰ ਮੈਂ ਮਟਰ ਵੀ ਲੈ ਕੇ ਆ ਗਿਆ ਮੈਂ ਕਿਹਾ ਵਿੱਚ ਮਟਰ ਵੀ ਪਾ ਲਵਾਂਗੇ ਹੁਣ ਕੋਈ ਪਾਈਆ ਕੌਣ ਪਾ ਲਵਾਂਗੇ ਬਾਕੀ ਜਿਹੜੇ ਸਵੇਰੇ ਆਲੂ ਮਟਰ ਤਾਂ ਜਿਹੜੇ ਨਾ ਸਾਲਨ ਬਣਾ ਲਵਾਂਗੇ ਕੁਛ ਮਟਰ ਜਿਹੜੇ ਰੱਖ ਲਵਾਂਗੇ ਮੈਂ ਮਟਰ ਵੀ ਲੈ ਆਉਂਦੇ ਨੇ ਨਾਲ ਮੈਂ ਕਿਹਾ ਚਲੋ ਨਾਲ ਜੇ ਮਟਰ ਵੀ ਥੋੜ੍ਹਾ ਜਿਹਾ ਪਾ ਦਿਆ ਬਾਕੀ ਸਵੇਰ ਦੇ ਸਾਲਨ ਬਣਾ ਲਿਆ ਠੀਕ ਹੈ ਨਾ ਤੇ ਮੈਂ ਮੁੰਝ ਪਾ ਲੈਂਦਾ
ਤੇ ਬਾਕੀ ਜਿਹੜਾ ਨਾ ਕੰਮ ਤਾਂ ਜੀ ਕਾਫੀ ਸਾਰਾ ਜਿਹੜਾ ਕਰਨ ਵਾਲਾ ਇੱਥੇ ਜਿਹੜਾ ਕਿਚਨ ਵਿੱਚ ਮੈਂ ਜੇ ਰੱਖ ਦੇਣਾ ਉੱਪਰ ਔਰ ਚੱਲ ਕੇ ਹੁਣ ਜਿਹੜਾ ਨਾ ਮੁੰਜ ਇਹ ਜਿਹੜਾ ਨਾ ਮੈਂ ਪਾ ਲਵਾਂ ਬੋਰੇ 'ਚ ਕਿਉਂਕਿ ਚਾਵਲ ਜਿਹੜਾ ਨਾ ਫਿਰ ਬੇਗਮ ਜਿਹੜਾ ਨਾ ਬਣਾ ਲੈਂਦੀ ਔਰ ਸ਼ਾਮ ਵੀ ਉਹੀ ਖੋਤੀ ਦਾ ਕੰਮ ਕਾਫੀ ਸਾਰਾ ਜਿਹੜਾ ਨਾਲੀ ਤਿਕਰ ਕਰਨ ਵਾਲਾ ਪਿਆ ਹੋਇਆ ਮੈਂ ਟੋਇਆ ਲਾਜ਼ਮੀ ਜਿਹੜਾ ਡਰੰਮ ਵਾਲਾ ਬਣਾਉਣਾ ਕਿਉਂਕਿ ਪਿੱਛੇ 4-5 ਦਿਨ ਪੈਣ ਉਹਨਾਂ ਤੰਦੂਰ ਲਾਜ਼ਮੀ ਜਿਹੜਾ ਨਾ ਬਣਾ ਕੇ ਦੇਣੇ ਨੇ ਗਾਰਡਨ ਨੂੰ ਵੀ ਪਾਣੀ ਲਾਉਣਾ ਕਿਉਂਕਿ ਥੱਲੇ ਜਿਹੜਾ ਸਵੇਰੇ ਫਸਟ ਟਾਈਮ ਫਿਰ ਜਿਹੜਾ ਨਾ ਮੈਂ ਨਿਕਲ ਜਾਣਾ ਫਜਰ ਦੀ ਨਮਾਜ਼ ਪੜ੍ਹ ਕੇ ਇਨਸ਼ਾਅੱਲਾ ਜਿਹੜਾ ਮੈਂ ਫਸਟ ਟਾਈਮ ਨਿਕਲ ਜਾਣਾ ਕਿਉਂਕਿ ਦੋ ਤੰਦੂਰ ਜਿਹੜਾ ਪਹੁੰਚਾਉਣੇ ਔਰ ਸਫ਼ਰ ਜਿਹੜਾ ਨਾ ਕਾਫੀ ਸਾਰਾ ਮਤਲਬ ਕਿ ਕਾਲ ਹੋਈ ਆ ਸਮਝ ਲਓ ਕਿ ਜਿਹੜੇ ਦਿਨੇ ਤੰਦੂਰ ਮੈਂ ਦੇਖ ਕੇ ਆਇਆ ਸੀ ਉਹ ਵੀ ਸਮਝ ਲਓ ਕਿ ਔਨਲਾਈਨ ਹੀ ਵਿਕੇ ਨੇ ਕਾਲ ਆਈ ਕਿਉਂਕਿ ਮੈਂ ਜਿਹੜਾ ਨਾ ਦੋ ਤਿੰਨ ਵਿਲਾਗ ਵੀਡੀਓ 'ਤੇ ਜੇ ਨੰਬਰ ਦਿੱਤਾ ਸੀ ਕਿਸੇ ਨੂੰ ਤੰਦੂਰ ਚਾਹੀਦੇ ਹੋਣ ਤਾਂ ਮੈਂ ਪਹੁੰਚਾ ਤਾਂ ਕਰਾਂਗਾ ਔਰ ਕਾਲ ਆਈ ਦੋ ਤੰਦੂਰ ਜਿਹੜਾ ਨਾ ਹੋਰ ਪਹੁੰਚਾਉਣੇ ਨੇ ਉਹ ਸਵੇਰੇ ਜਿਹੜਾ ਪਹੁੰਚਾ ਕੇ ਹਾਂਜੀ ਹਾਂਜੀ ਉੱਥੇ ਬਹਿ ਜਾ ਮੰਜੇ ਦੇ ਉੱਪਰ ਇੱਥੇ ਉੱਤੇ ਬਹਿ ਜਾ ਬਹਿ ਜਾ ਬਹਿ ਜਾ ਇੱਥੇ ਬਹਿ ਕੇ ਦੁੱਧ ਪੀ ਲੈ ਠੀਕ ਹੈ ਮੈਂ ਕੰਮ ਕਰ ਲੈਂਦਾ ਜਾ ਫਾਤਮਾ ਮੈਂ ਕੰਮ ਕਰ ਲੈਂਦਾ ਤੂੰ ਇੱਥੇ ਬਹਿ ਜਾ ਬਹਿ ਜਾ ਲਈ ਤਾਂ ਖਾਂਸੀ ਵਗੈਰਾ ਹੈ ਥੋੜ੍ਹੀ ਬਹੁਤੀ ਇਹਨਾਂ ਨੂੰ ਕੱਲ੍ਹ ਜਿਹੜੀ ਦਵਾਈ ਤਾਂ ਮੈਂ ਲੈ ਕੇ ਆਇਆ ਸੀ ਸ਼ਾਮ ਟਾਈਮ ਇਸ ਕਰਕੇ ਕੱਲ੍ਹ ਜਿਹੜਾ ਨਾ ਲੇਟ ਹੋ ਗਿਆ ਸੀ ਤੰਦੂਰਾਂ ਦਾ ਕੰਮ ਵੀ ਅਤੇ ਲੇਕਿਨ ਹੁਣ ਪਹਿਲੇ ਨੂੰ ਕੁਛ ਕੰਮ ਆ ਪਹਿਲੇ ਜਿਹੜਾ ਨਾ ਕਾਫੀ ਸਾਰੀ ਜਿਹੜਾ ਖਾਂਸੀ ਆਈ ਚਲੋ ਗੱਲਾਂ ਸਾਰੀਆਂ ਬਾਅਦ ਕਰਨੇ ਆ ਪਹਿਲੇ ਜਿਹੜਾ ਨਾ ਐ ਲਈ ਮੁੰਝ ਜਿਹੜੀ ਮੈਂ ਪਾ ਲਵਾਂ ਬੋਰੇ 'ਚ ਔਰ ਮੈਂ ਬਹੁਤ ਜ਼ਿਆਦਾ ਜਿਹੜਾ ਨਾ ਖੁਸ਼ ਹਾਂ ਕਿਉਂਕਿ ਕੱਲ੍ਹ ਵੀ ਅੱਜ ਵੀ ਮਾਸ਼ਾਅੱਲਾ ਜਿਹੜਾ 3 ਤੰਦੂਰ ਜਿਹੜਾ ਨਾ ਸੇਲ ਹੋ ਗਏ ਸੀ ਨਕਦਾਂ ਨਾਲ ਅਤੇ ਅੱਜ ਸਵੇਰੇ ਜਿਹੜਾ ਨਾ ਫਿਰ 2 ਤੰਦੂਰ ਜਿਹੜਾ ਨਾ ਲੈ ਜਾਣੇ ਨੇ ਹੁਣ ਵੇਖੋ ਕਨਫਰਮ ਕੋਈ ਨਹੀਂ ਵੀ ਉਹ ਨਕਦਾਂ ਪੈਸਿਆਂ ਨਾਲ ਸੇਲ ਹੋ ਜਾਵਣਗੇ ਜਾਂ ਫਿਰ ਜਿਹੜਾ ਨਾ ਉਧਾਰ ਜਾਵਣਗੇ ਮਤਲਬ ਕਿ ਦਾਣਿਆਂ ਦੇ ਕਾਰੇ 'ਤੇ ਸਵੇਰੇ ਪਤਾ ਚੱਲੇਗਾ ਹਾਂਜੀ ਅਤੇ ਸਾਰੀ ਮੁੰਝ ਜਿਹੜੀ ਨਾ ਬੋਰੇ 'ਚ ਪਾ ਕੇ ਜਿਹੜੀ ਨਾ ਉੱਧਰ ਰੱਖ ਤੀ ਔਰ ਵਰੀਆਂ ਜਿਹੜੀ ਨਾ ਸਾਰੀਆਂ ਇੱਥੇ ਜਿਹੜੀ ਕੋਈ ਕੇ ਰੱਖ ਤੀ ਇੱਥੇ ਜਿਹੜੇ ਨੂੰ ਪਾਣੀ ਨਾਲ ਵੇਖ ਕੇ ਦੁਬਾਰਾ ਕੁਤਰ ਕੇ ਜਿਹੜੀ ਨਾ ਬਣਾ ਲਵਾਂਗੇ ਔਰ ਬੇਗਮ ਜਿਹੜੀ ਨਾ ਬਿਰਿਆਨੀ ਬਣਾ ਰਹੀ ਆ ਉਹ ਸਾਰੇ ਬੱਚੇ ਮਿਲ ਕੇ ਜਿਹੜੇ ਨਾ ਮਟਰ ਵੀ ਜਿਹੜੇ ਨਾ ਕਟਾ ਰਹੇ ਨੇ ਚਲੋ ਠੀਕ ਔਰ ਅੱਜ ਅਸੀਂ ਜਿਹੜੇ ਨਾ ਸਮਝ ਲਓ ਕਾਫੀ ਸਾਰਾ ਜਿਹੜਾ ਖੁਸ਼ ਹਾਂ ਬਿਰਿਆਨੀ ਖੁਸ਼ੀ ਜਿਹੜੀ ਨਾ ਬਣ ਰਹੀ ਆ ਤਾਂ ਕਿ ਜਿਹੜਾ ਜਿਵੇਂ ਕਿ ਹੁਣ ਤੰਦੂਰ ਜਿਹੜਾ ਨਾ ਅੱਜ ਵੀ ਸੇਲ ਹੋ ਗਏ ਨਕਦਾਂ ਨਾਲ 3 ਔਰ ਸਵੇਰੇ ਫਸਟ ਟਾਈਮ ਜਿਹੜਾ ਨਾ 2 ਹੋਰ ਹੋ ਜਾਣੇ ਸਵੇਰੇ ਫਸਟ ਟਾਈਮ ਇਨਸ਼ਾਅੱਲਾ ਜਿਹੜੇ ਮੈਂ ਲੈ ਕੇ ਜਾਣੇ ਨੇ ਇਸੇ ਤਰ੍ਹਾਂ ਜਿਹੜਾ ਡੇਲੀ ਰੂਟੀਨ ਵਾਈਜ਼ 1-2 ਕਾਲਾਂ ਆ ਗਈਆਂ ਨਾ ਵੀ ਤੰਦੂਰ ਇੱਧਰ ਹੀ ਪਹੁੰਚਾ ਦਿਓ ਇੱਧਰ ਹੀ ਪਹੁੰਚਾ ਦਿਓ ਤੇ ਕੰਮ ਆਪਣਾ ਚੰਗਾ ਚੱਲ ਜਾਵੇਗਾ ਐਵੇਂ ਹੀ ਨਾ ਨੰਬਰ ਅਸੀਂ ਦੇ ਦੇਣਾ ਜੀ ਹਾਂ ਭਾਈ ਨੂੰ ਚਾਹੀਦੇ ਹਨ ਕਾਲ ਕਰਕੇ ਜਿਹੜਾ ਨਾ ਤੰਦੂਰ ਤੁਸੀਂ ਮੰਗਾ ਸਕਦੇ ਹਾਂਜੀ ਕਿਉਂਕਿ ਜੇ ਇਸ ਤਰ੍ਹਾਂ ਤੇ ਚੱਲਿਆ ਰਿਹਾ ਨਾ ਤਾਂ ਆਪਾਂ ਇਨਸ਼ਾਅੱਲਾ ਇਹ ਮਹੀਨਾ ਹੈ ਕਿ ਚੱਲਿਆ ਰਿਹਾ ਕੋਈ ਦੁਕਾਨ ਦੇ ਸਮਾਨ ਵੀ ਲੈ ਆਵਾਂਗੇ ਔਰ ਦੁਕਾਨ ਦਾ ਜਿਹੜਾ ਕੋਈ ਕਰਜ਼ਾ ਵੀ ਲੈ ਜਾਣਾ ਔਰ ਦੁਆ ਕਰਨੀ ਸਾਰੇ ਬੈਣ ਵੀ ਢੇਰ ਸਾਰੀ ਕਿ ਇਸੇ ਵਾਂਗ ਕੰਮ ਜਿਹਾ ਚੱਲਿਆ ਰਹੇ ਡੇਲੀ ਰੂਟੀਨ ਵਾਈਜ਼ ਜਿਹੜੇ ਨਾ ਨਕਦਾਂ ਨੇ ਵੀ ਤੰਦੂਰੀਆਂ ਜੀ ਨੇ ਕੋਈ 3-4 ਜੀ ਨੇ ਸੇਲ ਹੋ ਗਈਆਂ ਕਰਨੀਆਂ ਤਾਂ ਕਿ ਘਰ ਦਾ ਖਰਚਾ ਵੀ ਜਿਹੜਾ ਖੁੱਲਾ ਚੱਲਦਾ ਰਹਾ ਸੀ ਔਰ ਦੁਕਾਨ ਦੇ ਜਿਹੜੇ ਪੈਸੇ ਦੇਣੇ ਨੇ ਉਹ ਵੀ ਦੇ ਪਜਾਵਣਗੇ ਔਰ ਬਾਕੀ ਜਿਹੜਾ ਨਾ ਸਮਾਨ ਵੀ ਇਨਸ਼ਾਅੱਲਾ ਦੁਕਾਨ 'ਚ ਅਸੀਂ ਹੋਰ ਲੈ ਕੇ ਆਵਾਂਗੇ ਹਾਂ ਇਹਨਾਂ ਦਵਾਈ ਦਿੱਤੀ ਦੁਬਾਰੇ ਫਿਰ ਚਲੋ ਖਾ ਪੀ ਲੈਂਦੇ ਔਰ ਨਿਜਾਬ ਫਾਤਮਾ ਮਟਰ ਕੱਢ ਰਹੀ ਔਰ ਨਿਜਾਬ ਫਾਤਮਾ ਦਾ ਮਟਰ ਕੁਛ ਇਸ ਤਰ੍ਹਾਂ ਕੱਢਦੀ ਹੈ ਵੀ 2 ਦਾਣੇ ਇੱਧਰ ਸਿੱਟੇਗੀ 3 ਦਾਣੇ ਆਪ ਖਾਵੇਗੀ ਐਵੇਂ ਹੀ ਨਾ ਆਓ ਚੈੱਕ ਕਰ ਲਓ ਆਹ ਇੱਧਰੋਂ ਚੈੱਕ ਤਾਂ ਕਰ ਉਹਨੇ 2 ਇੱਧਰ ਰੱਖੇ ਨੇ 3 ਮਟਰ ਚ ਦਾਣੇ ਨਿਕਲੇ ਨੇ ਬਾਕੀ ਨੇ ਆਪ ਕਰ ਦੇਣ ਕੱਚੇ ਮਟਰ ਬਹੁਤ ਸ਼ੌਕ ਨਾਲ ਖਾਂਦੀ ਆ ਉਹ ਵੇਖੋ ਅੱਜ ਵਾਲੇ ਤਾਂ ਲੈ ਗਿਆ ਸੀ ਮੈਂ ਪਤਾ ਨਹੀਂ ਦਾਣੇ ਲਈ ਸੀ ਨਕਦਾਂ ਅੱਜ ਵਾਲੇ ਤਾਂ ਨਗਦ ਵਿਕੇ ਨੇ ਸਵੇਰੇ ਸਫ਼ਰ ਵੀ ਕਾਫੀ ਸਾਰਾ ਉਹਨਾਂ ਨੂੰ ਕਵਾਂਗਾ ਕਿ ਦੁਬਾਰੇ ਦਾਣੇ ਲਈ ਵੀ ਨਹੀਂ ਅਮੀਨਾ ਪੈਸੇ ਨਗਦ ਹੀ ਦੇ ਦਿਓ ਤੇ ਮੈਂ ਲੱਕੜਾ ਮੈਂ ਲੈ ਕੇ ਆਵਾਂਗਾ ਲੱਕੜਾ ਲਾਜ਼ਮੀ ਲੈ ਕੇ ਆਵਾਂਗਾ ਮੁੰਝ ਜਾਣੀ ਸਾਰੀ ਕੁੰਜੀ ਗਈ ਹੈ ਹੁਣ ਮੈਂ ਚੱਲਿਆ ਚੱਲ ਕੇ ਮੇਰਾ ਸਵੇਰੇ ਫਿਰ ਟਾਈਮ ਕੋਈ ਲੱਗਣਾ ਮੈਂ ਫਸਟ ਟਾਈਮ ਨਿਕਲ ਜਾਣਾ ਗਾਰਡਨ ਨੂੰ ਪਾਣੀ ਦੇ ਲਵਾਂ ਅੱਜ 3-4 ਦਿਨ ਹੋ ਗਏ ਨੇ ਪਾਣੀ ਦੇਣਾ ਥੋੜਾ ਬਹੁਤ ਜਿਹੜਾ ਨਾ ਪਾਣੀ ਜਿਹੜਾ ਹੁਣ ਲਾ ਦਿੰਦੇ ਹਾਂ ਮੋਟਰ ਦੀ ਜਿਹੜੀ ਨਾ ਤਾਰ ਲਾ ਲਈਏ ਤਾਰ ਲਾ ਕੇ ਚੱਲ ਕੇ ਜਿਹੜੀ ਨਾ ਚਲਾ ਕੇ ਬਾਕੀ ਬਲਕਿ ਜਿਹੜੀ ਨਾ ਤਾਰ ਇੱਧਰ ਜਿਹੜੀ ਨਾ ਲੱਗਣੀ ਕੋਈ ਨਹੀਂ ਇੱਧਰ ਜਿਹੜੀ ਨਾ ਬਲਬ ਦੀ ਜਿਹੜੀ ਨਾ ਤਾਰ ਲੱਗੀ ਹੋਈ ਉਹਲੀ ਸਾਕਟ ਦੇ ਵਿੱਚ ਜਿਹੜੀ ਨਾ ਉਹ ਤੀਲਾ ਜਿਹਾ ਫਸਿਆ ਹੋਇਆ ਇੱਧਰ ਹੀ ਸਾਕਟ ਚੱਲਦੀ ਕੋਈ ਨਹੀਂ ਆ ਚਲੋ ਇੱਧਰ ਕਮਰੇ ਦੇ ਅੰਦਰ ਜਿਹੜੀ ਨਾ ਤਾਰ ਲਾ ਕੇ ਮੋਟਰ ਚਲਾ ਕੇ ਫਿਰ ਪਾਣੀ ਦਿੰਦੇ ਹਾਂ ਹਾਂਜੀ ਅਤੇ ਸਾਰੇ ਗਾਰਡਨ ਨੂੰ ਪਾਣੀ ਜਿਹੜਾ ਦੇ ਦਿੱਤਾ ਥੱਲੇ 'ਤੇ ਜਿਹੜਾ ਨਾ ਪਾਣੀ ਛਿੜਕ ਤਾ ਔਰ ਬੂਟਿਆਂ ਦੇ ਉੱਪਰ ਜਿਹੜਾ ਨਾ ਪਾਣੀ ਜਿਹੜਾ ਨਾ ਛਿੜਕ ਤਾ ਔਰ ਇਹ ਜਿਹੜਾ ਨਾ ਇੱਕ ਫੁੱਲ ਜਿਹੜਾ ਨਾ ਖਿਲਿਆ ਖੋਤਾ ਔਰ ਕਿਤਨਾ ਪਿਆਰਾ ਲੱਗ ਰਿਹਾ ਮਾਸ਼ਾਅੱਲਾ ਔਰ ਇਹਦੇ ਜਿਹੜੇ ਨਾ ਸਾਰੇ ਗਾਰਡਨ ਜਿਹੜੇ ਨਾ ਪਾਣੀ ਦੇ ਦਿੱਤਾ ਔਰ ਬੂਟੇ ਜਿਹੜੇ ਨਾ ਫਿਲਹਾਲ ਜਿਹੜੇ ਨਾ ਬਹੁਤ ਹੀ ਹੁਣ ਚਮਕ ਰਹੇ ਨੇ ਕਿਆ ਬਾਤ ਹੈ ਇਹ ਤਿੱਤਲੀ ਰੰਗ ਦਾ ਜਿਹੜਾ ਨਾ ਬਣਿਆ ਹੋਇਆ ਤਾਂ ਬੜਾ ਹੀ ਪਿਆਰਾ ਇੱਥੇ ਰੁਕ ਜਾ ਅਸਲ ਭਿੱਜ ਗਿਆ ਉਹ ਵਜ਼ਨੀ ਹੋ ਗਿਆ ਔਰ ਇਹਨਾਂ ਨੂੰ ਜਿਹੜੇ ਨਾ ਅੱਛੀ ਤਰੀਕੇ ਨਾਲ ਜਿਹੜੇ ਨਾ ਮੈਂ ਉੱਪਰੋਂ ਸਾਫ਼ ਕਰਤਾ ਗੱਟਾ ਮਿੱਟੀ ਜਿੰਨਾ ਕੀ ਆ ਸਾਰਾ ਸਾਫ਼ ਹੋ ਗਿਆ ਔਰ
इन्ने प्यारे लग रहे, सिर्फ फलूटरां दे बूटे नहीं जड़ना पानी लग रहा। जी मोटर जेड़ ऑन कर देने बंद और सारे बूटे जेड़ना चमक गए ने। और बेगम जेड़ना चावल जेड़ना बना रही है और मोटर जेड़ना इधर अंदर बाहर जेड़ना मैं सोच ला लिया इस साइड वाल, इधरों जेड़ना बंद कर देने चल। और सोच भी जेड़ना ला देने और चावल जेड़ना तकरीबन हाले अद्धा घंटा और लग जाएगा। और चावल हाले नहीं पक्के बिस्कट दाल वेखो ने बोर बोर के चावल पक के हो गए ने तैयार और बेगम भी जेड़ना इधर ही कमरे च लैके आ गई भी इत्थे बह के जेड़ना खा लेने और हुण जेड़ना दम माशाल्लाह जेड़ना खोलने लगे हां माशाल्लाह। और सारे बहन भाई दावत आ बिरयानी जेड़ना तैयार आ गोश्त मटर वाली माशाल्लाह। खाने हैं चावल नुमाना लेग पीस आई तू खानी ठीक है ना। हाँ यही कहना सी मैंने तेरा पहले पता सी नुमान कोई बोटी और नहीं खांदा लेग पीस आई भी जेना खांदा लेग दो ही ने निजाब फातिमा तलीमा सादी तू वांट के खा ला मैं दूसरी बोटी खा लूंगा। हाँ नुमान पुत्र मंजी ते हो जाए नुमान चम्मच ही दे दे अलीमा सादी पहले जे तैयार होके बैठी है मंजे ते नुमान टीवी चला लो टीवी वेखी रखे चावल ही खा दे बल्कि पहले जेना चावल खा लो पहले खा लो फिर जेना सुकून ना देखी रखे जे। और जी इंशाल्लाह चावल जेने लोने सी जेने खा लिए बहुत काफी सारी लगी खड़ती है क्योंकि काम जेना करदे रहे ना इस करके जेने लेट भी हो गया चावला नु नु वो इस टाइम काफी सारी जेने लाग रही उन्होंने कमेंट भी आ रहे सी के इजाज भाई जदों तुसी एमरजेंसी जेने निकलना होवे ना लेट हो रही सफर ते कितने तंदूर लेके जाने हो ते खाना नाल जेना पैक करा ले तो टाइम ना निकल गए क्योंकि सवेरे फर्स्ट टाइम जेने एवें ही करना बल्कि जेना रोटी तो होनी कोई चावल बच गए ना तो फिर जेना सवेरे फर्स्ट टाइम ही जेना गर्म करके खा के जेना निकल जावांगा। हाँ जी ते चावल खा लेने और आज दे आला विलाग भी कर रहे हैं इत्थे खत्म इंशाल्लाह मिलने हैं किसी नेक्स्ट अच्छे तो अच्छे विलाग दे विच अपना ढेर सारा ख्याल रखे जी और मैं भी कुर्जी लिया के जेना होर रख लेना सवेरे क्योंकि मैं फर्स्ट टाइम ही जेना इंशाल्लाह निकल जावांगा तकरीबन जेन उम्मीद तक 9-10 बजे तक जेना घर वापस आ जावांगा क्योंकि फिर जेना निकल जावांगा ना मैं तकरीबन 7 बजे कोशिश तो करांगा 7 बजे तो पहले जेना फर्स्ट टाइम इतों निकल जावांगा ताकि जेना 8-8:30 बजे उत्थे पहुंच जाऊँ कोई घंटे डेढ़ का जेना सफर भी आ ते उधरों जेना वापसी जेना तकरीबन भी 9-10 बजे मैं वापसी आ जावां ते इंशाल्लाह दुआवां च याद रखे जे दे इजाजत अल्लाह हाफिज़।